ਵੈਲਕਮ ਸਟੂਡੈਂਟਸ। ਅਸੀਂ ਕਰ ਰਹੇ ਹਾਂ ਟੀਚਿੰਗ ਲਰਨਿੰਗ ਪ੍ਰੋਸੈਸ B.A.B.Ed ਦਾ ਕੰਪਲਸਰੀ ਪੇਪਰ ਆ। B.A.B.Ed ਦਾ ਕੰਪਲਸਰੀ ਪੇਪਰ ਆ। ਟੀਚਿੰਗ ਲਰਨਿੰਗ ਪ੍ਰੋਸੈਸ ਦਾ ਟੌਪਿਕ ਆ ਟੀਚਿੰਗ ਫॉर ਐਕੈਡੈਮਿਕ ਲਰਨਿੰਗ। ਇਹਨੂੰ ਡਿਟੇਲ ਦੇ ਵਿੱਚ ਕਰਾਂਗੇ। ਕੀ ਹੁੰਦੀ ਆ ਇਹ ਟੀਚਿੰਗ ਫॉर academic learning refers to the process of guiding and facilitating students acquisition of knowledge, skills and critical thinking abilities in a structured formal educational setting। ਤਾਂ ਟੀਚਿੰਗ ਫॉर academic learning ਦਾ ਮੀਨਿੰਗ ਕੀ ਆ? ਇਹ ਟਰਮ ਆ, ਇਹ ਇੱਕ ਪ੍ਰੋਸੈਸ ਆ ਜਿਹੜੀ ਕਿ ਸਟੂਡੈਂਟਸ ਨੂੰ ਗਾਈਡ ਕਰਦੀ ਆ। ਕਿਸ ਲਈ ਗਾਈਡ ਕਰਦੀ ਆ? ਗਿਆਨ ਗ੍ਰਹਿਣ ਕਰਨ ਲਈ, ਨੌਲੇਜ ਦੀ ਐਕੁਜੀਸ਼ਨ ਵਾਸਤੇ, ਸਕਿੱਲਸ ਗ੍ਰਹਿਣ ਵਾਸਤੇ ਤੇ ਕ੍ਰਿਟੀਕਲ ਥਿੰਕਿੰਗ ਐਬਿਲਿਟੀਜ਼ ਨੇ ਜਿਹੜੀਆਂ ਆਲੋਚਨਾਤਮਕ ਚਿੰਤਨ ਦੀਆਂ ਯੋਗਤਾਵਾਂ ਨੇ ਜਿਹੜੀਆਂ ਉਹਨਾਂ ਦੇ ਯੋਗ ਬਣਾਉਂਦੀ ਆ। ਇਹ ਸਟੂਡੈਂਟਸ ਨੂੰ ਕਿਵੇਂ ਯੋਗ ਬਣਾਉਂਦੀ ਆ? ਇਨ ਅ ਸਟਰਕਚਰਡ ਫਾਰਮਲ ਐਜੂਕੇਸ਼ਨਲ ਸੈਟਿੰਗ ਦੇ ਵਿੱਚ ਇੱਕ ਨਿਰਧਾਰਤ ਫਾਰਮਲ ਜਿਹੜੀ ਐਜੂਕੇਸ਼ਨ ਦੀ ਸੈਟਿੰਗ ਆ ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇੱਕ ਫਾਰਮਲ ਵੇ ਨਾਲ ਸਿਖਾਈਆਂ ਜਾਂਦੀਆਂ ਨੇ। ਦਾ ਫੋਕਸ ਇਜ਼ ਔਨ ਹੈਲਪਿੰਗ ਸਟੂਡੈਂਟਸ ਟੂ ਅਚੀਵ ਸਪੈਸੀਫਿਕ ਐਕੈਡੈਮਿਕ ਗੋਲਸ। ਜਿਵੇਂ ਅਸੀਂ ਕਹਿੰਦੇ ਹਾਂ ਕਿ ਅਸੀਂ ਕਲਾਸਾਂ ਕਰਵਾਉਂਦੇ ਹਾਂ ਫਸਟ ਸੈਕਿੰਡ ਥਰਡ ਜੋ ਸਾਡੀਆਂ ਅਕੈਡੈਮਿਕ ਪੀਰੀਅਡ ਹੁੰਦਾ ਕਲਾਸ ਦਾ, ਉਹਦੇ ਵਿੱਚ ਅਸੀਂ ਕੁਛ ਗੋਲ ਨੇ ਨਿਰਧਾਰਿਤ ਕਰਦੇ ਹਾਂ। ਕਿਸੇ ਵੀ ਸਬਜੈਕਟ ਦੇ ਗੋਲ ਨਿਰਧਾਰਿਤ ਕਰਦੇ ਹਾਂ ਕਿ ਅਸੀਂ ਕਿੰਨਾ ਸਿਲੇਬਸ ਕਿੰਨੇ ਟਾਈਮ ਦੇ ਵਿੱਚ ਕਰਵਾਉਣਾ ਹੈ ਔਰ ਉਸ ਸਿਲੇਬਸ ਦੇ ਵਿੱਚ ਅਸੀਂ ਕੀ ਕਰਵਾਉਣਾ ਹੈ। ਤਾਂ ਇੱਕ ਇਹ ਜਿਹੜੀ ਟੀਚਿੰਗ ਫॉर ਐਕੈਡੈਮਿਕ ਲਰਨਿੰਗ ਆ, ਇਹ ਸਾਨੂੰ ਅਕੈਡੈਮਿਕ ਗੋਲਸ ਨਿਰਧਾਰਿਤ ਕਰਨ ਦੇ ਵਿੱਚ, ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਹੈਲਪ ਕਰਦੀ ਆ। ਸੱਚ ਐਜ ਮਾਸਟਰਿੰਗ ਕੰਟੈਂਟ। ਇੱਕ ਕਲਾਸ ਦੇ ਵਿੱਚ ਜਿੰਨਾ ਕੰਟੈਂਟ ਹੁੰਦਾ, ਐਗਜ਼ਾਮਪਲ ਲੈ ਲੈਂਦੇ ਅਸੀਂ ਸਾਇੰਸ ਦੀ ਜਾਂ ਸੋਸ਼ਲ ਸਟੱਡੀ ਦੀ, ਤਾਂ 7th ਕਲਾਸ ਦੀ ਸੋਸ਼ਲ ਸਟੱਡੀ ਦੇ ਵਿੱਚ ਜਿੰਨਾ ਕੰਟੈਂਟ ਹੁੰਦਾ ਉਸ ਦੀ ਮਾਸਟਰੀ ਆ ਜਿਹੜੀ ਉਹ ਅਕੈਡੈਮਿਕ ਲਰਨਿੰਗ ਦੁਆਰਾ ਬੱਚੇ 1 ਸਾਲ ਦੇ ਵਿੱਚ ਕਰ ਲੈਂਦੇ ਨੇ। ਡਿਵੈਲਪਿੰਗ ਇੰਟੈਲੈਕਚੁਅਲ ਸਕਿੱਲਸ and applying their understanding to solve problems. In the context, teaching goes beyond simply delivering information. It involves engaging students in active learning, using strategies that enhance comprehension, retention, and application of material. The ultimate goal is for students to not only understand academic concepts but to also develop the ability to think critically, solve problems, and apply their knowledge in various contexts. Teaching for academic learning involves fostering an environment where students are guided to acquire knowledge, develop critical thinking, and engage in intellectual growth. The focus is not just on the delivery of content but on ensuring that students understand and can apply what they have learned. Below is a detailed look at the core components, strategies, and practice that are essential for effective teaching aimed at academic learning. ਤਾਂ ਇਸ ਦੇ ਕੁਝ ਪੁਆਇੰਟਸ ਨੇ, ਕੀ ਪੁਆਇੰਟਸ ਨੇ ਜਿਹੜੇ ਅਸੀਂ ਕਰਾਂਗੇ, ਜਿਹਦੇ ਵਿੱਚ ਇਸ ਦੇ ਕੁਝ ਕੰਪੋਨੈਂਟਸ ਨੇ, ਸਟ੍ਰੈਟਜੀਜ਼ ਨੇ। ਸਭ ਤੋਂ ਪਹਿਲੇ ਦੇ ਵਿੱਚ ਸਾਡੇ ਕੋਲ ਹੈਗਾ ਕਰੀਕੂਲਮ ਡਿਜ਼ਾਈਨ। ਤਾਂ ਸਭ ਤੋਂ ਪਹਿਲੇ ਨੰਬਰ 'ਤੇ ਕਰੀਕੂਲਮ ਹੀ ਆਉਂਦਾ ਹੈ ਸਾਡਾ। ਇਸ ਨੂੰ ਕਿਸ ਤਰ੍ਹਾਂ ਨਾਲ ਡਿਜ਼ਾਈਨ ਕਰਨਾ ਤਾਂ ਕਿ ਐਕੈਡੈਮਿਕ ਲਰਨਿੰਗ ਆ ਜਿਹੜੀ ਉਹ ਸਹੀ ਢੰਗ ਨਾਲ ਹੋ ਸਕੇ।
ਇਹਦੇ ਵਿੱਚ ਸਭ ਤੋਂ ਪਹਿਲਾਂ ਆਉਣਗੇ ਤੁਹਾਡੇ ਲਰਨਿੰਗ ਆਬਜੈਕਟਿਵਸ। ਕਰਿਕੂਲਮ ਡਿਜ਼ਾਈਨ ਕਰਨ ਲੱਗੇ ਲਰਨਿੰਗ ਆਬਜੈਕਟਿਵਸ ਨੂੰ ਧਿਆਨ ਵਿੱਚ ਰੱਖਣਾ। ਕਲੀਅਰਲੀ ਡਿਫਾਈਨਡ ਆਬਜੈਕਟਿਵਸ ਗਾਈਡ ਬੋਥ ਦਾ ਟੀਚਿੰਗ ਪ੍ਰੋਸੈਸ ਐਂਡ ਸਟੂਡੈਂਟਸ ਲਰਨਿੰਗ। These objectives should be aligned with the broader academic goals of the institution or course. Next is scope and sequence। curriculum design ਕਰਨ ਲੱਗੇ ਇਸ ਦੇ ਸਕੋਪ ਤੇ ਸੀਕੁਐਂਸ ਨੂੰ ਧਿਆਨ ਦੇ ਵਿੱਚ ਰੱਖਣਾ। A well structured curriculum maps out the content in a logical sequence। ਕੰਟੈਂਟ ਨੂੰ ਲੌਜੀਕਲ ਸੀਕੁਐਂਸ ਦੇ ਵਿੱਚ ਰੱਖਿਆ ਜਾਂਦਾ ਹੈ। ਜਿਵੇਂ ਤੁਸੀਂ ਐਗਜ਼ਾਮਪਲ ਲੈ ਲਓ ਕਿ ਜਿਵੇਂ ਤੁਹਾਡੇ ਕਿਸੇ ਵੀ ਲੈਂਗੁਏਜ ਦੀ ਬੁੱਕ ਆ ਤਾਂ ਉਹਦੇ ਵਿੱਚ ਇੱਕ ਔਖਾ ਸੌਖਾ ਫਿਰ ਸੌਖਾ ਇਸ ਤਰ੍ਹਾਂ ਨਾਲ ਕੰਟੈਂਟ ਆ ਜਿਹੜਾ ਹੁੰਦਾ ਏ। ਜਾਂ ਅਸੀਂ ਕਹਿੰਦੇ ਆ ਕਿ ਇੱਕ ਇਸ ਤਰ੍ਹਾਂ ਦੀ ਸੀਕੁਐਂਸ ਬਣੀ ਹੁੰਦੀ ਆ ਕਿ ਜਿਹਦੇ ਵਿੱਚ ਸਿੰਪਲ ਟੂ ਕੰਪਲੈਕਸ ਦਾ ਜੋ ਮੈਗਜ਼ੀਮ ਆ ਟੀਚਿੰਗ ਦਾ ਉਹ ਅਪਲਾਈ ਹੁੰਦਾ ਏ। Ensuring that foundational concepts are introduced first and more complex ideas build upon them। फिर है interdisciplinary integration। Academic learning benefits from integrating subjects where possible। Connections between disciplines, for example using mathematics in science ਕੈਨ ਡੀਪਨ ਅੰਡਰਸਟੈਂਡਿੰਗ। ਤਾਂ ਦੋਨਾਂ ਸਬਜੈਕਟਾਂ ਦੀ ਅੰਡਰਸਟੈਂਡਿੰਗ ਆ ਜਿਹੜੀ ਉਹ ਆਉਂਦੀ ਹੈ ਜੇ ਅਸੀਂ ਇੱਕ ਸਬਜੈਕਟ ਨੂੰ ਦੂਸਰੇ ਨਾਲ ਰਿਲੇਟ ਕਰਕੇ ਪੜ੍ਹਾਉਂਦੇ ਹਾਂ। ਨੈਕਸਟ ਇਹਦੇ ਵਿੱਚ ਹੁੰਦਾ ਹੈ ਇੰਸਟਰਕਸ਼ਨਲ ਮੈਥਡਸ। ਕਿਹੜੇ ਕਿਹੜੇ ਮੈਥਡਸ ਨੇ? ਡਾਇਰੈਕਟ ਇੰਸਟਰਕਸ਼ਨਸ ਇਨਵੋਲਵ ਕਲੀਅਰ ਸਟਰਕਚਰਡ ਡਿਲੀਵਰੀ ਆਫ ਇਨਫੋਰਮੇਸ਼ਨ often with a focus on lectures, demonstrations and step-by-step guidance. This is essential for introducing new concepts and ensuring foundational understanding. Next है inquiry-based learning. Encourages students to ask questions, engage in research and explore topics on their own or in groups. This promotes deep learning and critical thinking। ਤਾਂ ਇਨਕੁਆਇਰੀ ਬੇਸਡ ਲਰਨਿੰਗ ਜਿਹੜਾ ਮੈਥਡ ਆ ਉਹ ਅਪਣਾਇਆ ਜਾਣਾ ਚਾਹੀਦਾ ਕਲਾਸ ਦੇ ਵਿੱਚ। ਬੱਚਿਆਂ ਨੂੰ ਐਨਕਰੇਜ ਕਰਨਾ ਚਾਹੀਦਾ ਕਿ ਉਹ ਕ੍ਰਿਟੀਕਲ ਥਿੰਕਿੰਗ ਵਧਾਉਣ ਵਾਲੇ ਕੁਐਸਚਨ ਨੇ ਜਿਹੜੇ ਉਹ ਪੁੱਛਣ। ਜੋ ਉਹਨਾਂ ਦੀਆਂ ਉਤਸੁਕਤਾਵਾਂ ਨੇ ਉਹਨਾਂ ਨੂੰ ਉਹ ਜਿਹੜਾ ਉਹ ਆਪਣਾ ਸੈਟਿਸਫਾਈ ਕਰਨ। ਫਿਰ ਹੈ ਕੋਲੈਬੋਰੇਟਿਵ ਲਰਨਿੰਗ। ਗਰੁੱਪ ਵਰਕ ਐਂਡ ਡਿਸਕਸ਼ਨਸ allow students to learn from one another, develop communication skills and approach problems from diverse perspectives। collaborative learning ਜਿਹੜਾ ਮੈਥਡ ਆ ਉਹ ਵੀ ਬਹੁਤ ਇਫੈਕਟਿਵ ਹੁੰਦਾ ਅਕੈਡੈਮਿਕ ਲਰਨਿੰਗ ਦੇ ਵਿੱਚ। ਬੱਚੇ ਨੇ ਜਿਹੜੇ ਆਪਣੇ ਆਪਣੇ ਸਵਾਲ ਜਵਾਬ ਕਰਦੇ ਨੇ, ਇੱਕ ਦੂਜੇ ਤੋਂ ਗਰੁੱਪ ਵਰਕ ਕਰਦੇ ਨੇ। ਇਹਦੇ ਨਾਲ ਉਹਨਾਂ ਦੀ ਕਮਿਊਨੀਕੇਸ਼ਨ ਸਕਿੱਲਸ ਨੇ ਜਿਹੜੀਆਂ ਉਹ ਡਿਵੈਲਪ ਹੁੰਦੀਆਂ ਨੇ ਅਤੇ ਪ੍ਰੋਬਲਮ ਸੋਲਵਿੰਗ ਜਿਹੜੀਆਂ ਨੇ ਉਹ ਸਿੱਖਦੇ ਨੇ। ਨੈਕਸਟ ਹੈਗਾ ਐਕਟਿਵ ਲਰਨਿੰਗ। Techniques such as peer teaching, problem solving activities and classroom debates engage students actively, making learning more dynamic and memorable। Active learning ਹੈ ਜਿਹੜੀ ਉਹ ਕਲਾਸਰੂਮ ਦੇ ਵਿੱਚ ਇੱਕ ਬਹੁਤ ਵਧੀਆ ਮੈਥਡ ਆ ਟੀਚਿੰਗ ਦਾ। ਇਹਦੇ ਵਿੱਚ ਜਿਹੜੇ ਬੱਚੇ ਨੇ ਉਹ ਆਪਣੇ ਆਪ ਲਰਨਿੰਗ ਬਾਏ ਡੂਇੰਗ ਕਹਿ ਸਕਦੇ ਹੋ ਤੁਸੀਂ। ਤਾਂ ਉਹ ਕਲਾਸਰੂਮ ਦੇ ਵਿੱਚ ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਹੋਣ ਜਿਹਦੇ ਨਾਲ ਬੱਚੇ ਆਪਣੇ ਆਪ ਇੱਕ ਦੂਜੇ ਤੋਂ ਸਿੱਖਣ। ਫਲਿਪਡ ਕਲਾਸਰੂਮਸ ਨੈਕਸਟ ਮੈਥਡ ਆ ਸਾਡਾ। ਇਹਦੇ ਵਿੱਚ ਸਟੂਡੈਂਟਸ ਰਿਵਿਊ ਮਟੀਰੀਅਲ ਆਊਟਸਾਈਡ ਆਫ ਕਲਾਸ, ਫॉर एग्जांपल थ्रू ਵੀਡੀਓਜ਼ ਔਰ ਰੀਡਿੰਗਸ ਐਂਡ ਅਪਲਾਈ देयर ਨੌਲੇਜ ਡਿਊਰਿੰਗ ਇਨ ਕਲਾਸ ਐਕਟੀਵਿਟੀਜ਼। ਆਊਟਸਾਈਡ ਕਲਾਸ ਤੋਂ ਮਟੀਰੀਅਲ ਨੂੰ ਰਿਵਿਊ ਕਰਦੇ ਨੇ ਅਤੇ ਕਲਾਸ ਦੇ ਵਿੱਚ ਉਹ ਵਰਤਦੇ ਨੇ ਐਕਟੀਵਿਟੀਜ਼ ਦੇ ਵਿੱਚ। ਦਿਸ ਮਾਡਲ ਸ਼ਿਫਟਸ ਦਾ ਟੀਚਰਸ ਰੋਲ ਫਰੋਮ ਨੌਲੇਜ ਪ੍ਰੋਵਾਈਡਡ ਟੂ ਫੈਸਿਲਿਟੇਟਰ ਆਫ ਐਪਲੀਕੇਸ਼ਨ ਐਂਡ ਕ੍ਰਿਟੀਕਲ ਥਿੰਕਿੰਗ।
ਅੱਗੇ ਅਕੈਡੈਮਿਕ ਲਰਨਿੰਗ ਦਾ ਹਿੱਸਾ ਹੈਗਾ ਅਸੈਸਮੈਂਟ ਫਾਰ ਲਰਨਿੰਗ। ਤਾਂ ਅਸੀਂ ਕਰੀਕੁਲਮ ਡਿਜ਼ਾਈਨ ਕਰ ਲਿਆ, ਅਸੀਂ ਮੈਥਡਸ ਵੀ ਦੇਖ ਲਏ। ਇਸ ਤੋਂ ਬਾਅਦ ਅਸੀਂ ਦੇਖਣਾ ਕਿ ਅਸੈਸਮੈਂਟ ਇਸ ਤਰ੍ਹਾਂ ਲਰਨਿੰਗ ਦੀ ਅਕੈਡੈਮਿਕ ਵਾਸਤੇ ਕਿਵੇਂ ਹੋਊਗੀ। ਇਹਦੇ ਵਿੱਚ ਫਾਰਮੈਟਿਵ ਲਰਨਿੰਗ, ਜਿਹਦੇ ਵਿੱਚ ਕੰਟੀਨਿਊਸ ਅਸੈਸਮੈਂਟਸ ਦਿੱਤੀਆਂ ਜਾਣਗੀਆਂ, ਜਿਹਦੇ ਵਿੱਚ ਕੁਇਜ਼ਿਜ਼, ਡਿਸਕਸ਼ਨਸ and feedback are used to gauge students' understanding during the learning process and guide instructional adjustments. Summative assessment, ਜਿਹੜੀ formative assessment ਹੈ, time to time ਹੁੰਦੀ ਹੈ, ਭਾਵ ਇਹ ਕਾਫੀ ਵਾਰ ਹੁੰਦੀ ਹੈ during the session। ਜਿਹੜੀ summative learning ਆ, ਇਸ ਨੂੰ comprehensive evaluation ਕਹਿੰਦੇ ਨੇ, ਜਿਹਦੇ ਵਿੱਚ final projects ਔਰ examinations ਹੁੰਦੀਆਂ ਨੇ। These are comprehensive evaluations conducted at the end of a unit or course to assess students' mastery of content। ਇਸ ਤੋਂ ਬਾਅਦ ਹੁੰਦੀ ਹੈ authentic assessment, tasks that reflects real world challenges such as research papers, presentations or portfolios, encourage students to apply what they have learned and in meaningful context। meaningful context ਦੇ ਵਿੱਚ ਇੱਕ ਚੰਗੇ ਵਾਤਾਵਰਨ ਦੇ ਵਿੱਚ ਉਹਨਾਂ ਨੇ ਕੀ ਸਿੱਖਿਆ ਹੈ, ਕੀ ਲਾਈਫ ਦੇ ਚੈਲੰਜ ਸਵੀਕਾਰ ਕਰਨ ਲੱਗ ਗਏ, ਉਹ ਚੈਲੰਜਸ ਨੂੰ ਜਿਹੜਾ ਇਹ ਅਡੋਪਟ ਕਰਕੇ ਉਹਨਾਂ ਨੂੰ ਸੁਲਝਾਉਣ ਸਿੱਖ ਗਏ। ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਇਹਦੇ ਵਿੱਚ ਫਿਰ ਹੈ ਸੈਲਫ ਐਂਡ ਪੀਅਰ ਅਸੈਸਮੈਂਟ ਇਨਵੋਲਵਿੰਗ ਸਟੂਡੈਂਟਸ ਇਨ ਅਸੈਸਿੰਗ ਦੇਅਰ ਓਨ ਐਂਡ ਈਚ ਅਦਰਸ ਵਰਕ, foster self-reflection and deeper engagement with the material। ਤਾਂ ਸੈਲਫ ਅਸੈਸਮੈਂਟ ਤੇ ਪੀਅਰ ਅਸੈਸਮੈਂਟ, ਇਹ ਵੀ ਇੱਕ ਅਸੈਸਮੈਂਟ ਦਾ ਹਿੱਸਾ ਹੈ। ਸੈਲਫ ਇਵੈਲੂਏਸ਼ਨ ਹੁੰਦੀ ਆ। ਤਾਂ ਇਹ ਅਸੈਸਮੈਂਟ ਦੇ ਢੰਗ ਨੇ ਸਾਡੇ ਜਿਹੜੇ ਅਕੈਡੈਮਿਕ ਲਰਨਿੰਗ ਦਾ ਹਿੱਸਾ ਨੇ। ਅੱਗੇ ਆਉਂਦਾ ਹੈ ਅੰਗੇਜਿੰਗ ਡਿਫਰੈਂਟ ਲਰਨਿੰਗ ਸਟਾਈਲਸ। ਡਿਫਰੈਂਟ ਲਰਨਿੰਗ ਸਟਾਈਲਸ ਹੁੰਦੇ ਨੇ, ਉਹਨਾਂ ਦੇ ਵਿੱਚ ਅੰਗੇਜ ਕਰਕੇ ਰੱਖਣਾ ਬੱਚਿਆਂ ਨੂੰ। ਤਾਂ ਲਰਨਿੰਗ ਸਟਾਈਲਸ ਅਸੀਂ ਇੱਕ ਵੀਡੀਓ ਜਿਹੜੀ ਆ ਇਸ ਪਲੇਲਿਸਟ ਦੇ ਵਿੱਚ ਪਈ ਆ ਲਰਨਿੰਗ ਸਟਾਈਲਸ ਦੀ, ਉਹ ਤੁਸੀਂ ਦੇਖ ਸਕਦੇ ਹੋ ਕਿਹੜੇ ਹੁੰਦੇ ਨੇ। ਤਾਂ ਉਹਨਾਂ ਦੇ ਆਧਾਰ 'ਤੇ ਹੀ ਅਸੀਂ ਇਹ ਪੁਆਇੰਟ ਕਰਾਂਗੇ। ਡਿਫਰੈਂਸ਼ੀਏਟਡ ਇੰਸਟਰਕਸ਼ਨਸ, ਟੇਲਰਿੰਗ ਟੀਚਿੰਗ ਮੈਥਡਸ ਟੂ ਅਕਮੋਡੇਟ ਸਟੂਡੈਂਟਸ ਵੇਰੀਡ ਲਰਨਿੰਗ ਸਟਾਈਲਸ, whether they are visual, auditory or kinesthetic learners। Universal design for learning, UDL, this approach seeks to make learning accessible to all students by offering multiple ways to engage, represent content and demonstrate knowledge। ਇਸ ਤੋਂ ਅਗਲਾ ਜਿਹੜਾ ਆਉਂਦਾ ਹੈ ਟੈਕਨੋਲੋਜੀ ਇੰਟੀਗ੍ਰੇਸ਼ਨ। ਡਿਜੀਟਲ ਟੂਲਸ ਲਾਈਕ interactive simulations, learning management system and educational apps can cater to diverse learning preferences and enhance engagement। ਤਾਂ ਅਲੱਗ-ਅਲੱਗ ਤਰ੍ਹਾਂ ਦੀਆਂ ਐਪਸ ਨਾਲ ਅਸੀਂ ਜਦੋਂ ਪੜ੍ਹਦੇ ਹਾਂ, ਬੱਚਿਆਂ ਨੂੰ ਦੱਸਦੇ ਹਾਂ, ਤਾਂ ਇਹ ਟੈਕਨੋਲੋਜੀ ਇੰਟੀਗ੍ਰੇਸ਼ਨ ਹੁੰਦਾ ਹੈ। ਜਦੋਂ ਟੈਕਨੋਲੋਜੀ ਨਾਲ ਰਿਲੇਟ ਕਰਕੇ ਅਸੀਂ ਦਿਖਾਉਂਦੇ ਹਾਂ, ਤਾਂ ਇਹ ਸੀਗੇ ਸਾਡੇ ਕੋਲ ਜਿਹੜੇ ਡਿਫਰੈਂਟ ਟੀਚਿੰਗ ਸਟਾਈਲਸ, ਲਰਨਿੰਗ ਸਟਾਈਲਸ ਤਾਂ ਇੰਸਟਰਕਸ਼ਨਸ, ਯੂਨੀਵਰਸਲ ਡਿਜ਼ਾਈਨ ਫਾਰ ਲਰਨਿੰਗ ਅਤੇ ਟੈਕਨੋਲੋਜੀ ਇੰਟੀਗ੍ਰੇਸ਼ਨ। ਨੈਕਸਟ ਹੈਗਾ ਪ੍ਰਮੋਟਿੰਗ ਹਾਇਰ ਆਰਡਰ ਥਿੰਕਿੰਗ। ਹੁਣ ਹਾਇਰ ਆਰਡਰ ਥਿੰਕਿੰਗ ਲਈ ਪ੍ਰਮੋਟ ਕਰਨਾ ਵੀ ਅਕੈਡੈਮਿਕ ਲਰਨਿੰਗ ਦੇ ਕੰਸੈਪਟ ਦੇ ਵਿੱਚ ਹੀ ਆਉਂਦਾ। ਇਹਦੇ ਵਿੱਚ ਬਲੂਮਸ ਟੈਕਸੋਨੋਮੀ ਹੋਊਗੀ, a framework that categorized learning objectives into levels: remembering, understanding, applying, analyzing, evaluating and creating। ਤਾਂ ਬਲੂਮ ਟੈਕਸੋਨੋਮੀ ਹੈ, ਵੈਰੀ ਇੰਪੋਰਟੈਂਟ ਕੁਐਸਚਨ ਅਸੀਂ ਕਰਾਂਗੇ ਜ਼ਰੂਰ। ਤਾਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਸ ਦੀ ਜ਼ਰੂਰਤ ਆ, ਤਾਂ ਜ਼ਰੂਰ ਅਸੀਂ ਕਰਾਂਗੇ ਇਹ ਕੰਸੈਪਟ ਈਜ਼ੀ ਢੰਗ ਨਾਲ। Teaching should aim to move students from lower order to higher order thinking skills। ਤਾਂ ਬਲੂਮ ਟੈਕਸੋਨੋਮੀ ਕੀ ਕਹਿੰਦੀ ਆ ਕਿ ਸਟੂਡੈਂਟ ਨੂੰ ਲੋਅਰ ਆਰਡਰ ਸਕਿੱਲਸ ਤੋਂ ਹਾਇਰ ਆਰਡਰ ਸਕਿੱਲਸ ਵੱਲ ਨੂੰ ਲੈ ਕੇ ਜਾਣਾ ਚਾਹੀਦਾ ਹੈ। ਤਾਂ ਇਹ ਜਿਹੜੀ ਆ ਇਹ
ਪ੍ਰਮੋਟ ਕਰਦੀ ਹੈ ਹਾਇਰ ਆਰਡਰ ਸਕਿੱਲ ਨੂੰ। ਫਿਰ ਹੈਗਾ ਕ੍ਰਿਟੀਕਲ ਥਿੰਕਿੰਗ ਡਿਵੈਲਪਮੈਂਟ, encouraging students to question assumptions, analyze arguments, and synthesize information. This can be achieved through open-ended questions, debates, and problem-solving tasks. Critical thinking development है ਜਿਹੜੀ ਉਹ ਕਿਹਦੇ ਰਾਹੀਂ ਹੋਊਗੀ? ਓਪਨ ਐਂਡਡ ਕੁਐਸਚਨ ਹੋਣਗੇ, ਡਿਬੇਟਸ ਹੋਣਗੀਆਂ ਜਾਂ ਪ੍ਰੋਬਲਮ ਸੋਲਵਿੰਗ ਕੋਈ ਵੀ ਟਾਸਕ ਹੋਣਗੇ ਉਹਦੇ ਨਾਲ ਇਹ ਹੋਊਗੀ। ਫਿਰ ਹੈ ਮੈਟਾਕਗਨੀਸ਼ਨ, ਟੀਚਿੰਗ ਸਟੂਡੈਂਟਸ ਹਾਊ ਟੂ ਥਿੰਕ ਅਬਾਊਟ ਦੇਅਰ ਥਿੰਕਿੰਗ, ਹੈਲਪਿੰਗ them develop strategies to plan, monitor and evaluate their learning। ਤਾਂ ਇਹਦੇ ਵਿੱਚ ਬੱਚਿਆਂ ਨੂੰ ਦੱਸਣਾ ਕਿ ਸੋਚਣਾ ਕਿਵੇਂ ਆ, ਕਿਵੇਂ ਕੋਈ ਵੀ ਕੰਮ ਕਰਨਾ ਹੈ। ਅੱਗੇ 6ਵਾਂ ਸਟੈਪ ਸਾਡੇ ਕੋਲ ਹੈਗਾ ਮੋਟੀਵੇਟਿੰਗ ਸਟੂਡੈਂਟਸ। ਸਟੂਡੈਂਟਸ ਨੂੰ ਮੋਟੀਵੇਟ ਕਰਨਾ ਅਕੈਡੈਮਿਕ ਲਰਨਿੰਗ ਲਈ, ਟੀਚਿੰਗ ਲਈ ਬਹੁਤ ਜ਼ਰੂਰੀ ਆ। ਇੰਟ੍ਰਿੰਸਿਕ ਮੋਟੀਵੇਸ਼ਨ, encouraging a love of learning by connecting material to students' interest, real world applications or personal goals। ਇਹ ਇੰਟ੍ਰਿੰਸਿਕ ਮੋਟੀਵੇਸ਼ਨ ਹੁੰਦੀ ਆ। ਫਿਰ ਐਕਸਟ੍ਰਿੰਸਿਕ ਮੋਟੀਵੇਸ਼ਨ ਆ, use of rewards, grades and recognition to motivate students. Through this should be balanced with fostering a genuine interest in the subject matter। ਤਾਂ ਇੰਟ੍ਰਿੰਸਿਕ ਅੰਦਰੂਨੀ ਜਿਹੜੀ ਪ੍ਰੇਰਣਾ ਹੈ, ਜਦੋਂ ਅਸੀਂ ਬੱਚਿਆਂ ਨੂੰ ਮੋਟੀਵੇਟ ਕਰਦੇ ਹਾਂ ਕਿ ਉਹ ਮਟੀਰੀਅਲ ਇਸ ਤਰ੍ਹਾਂ ਦਾ ਦਿੰਦੇ ਹਾਂ, ਇਨਵਾਇਰਮੈਂਟ ਇਸ ਤਰ੍ਹਾਂ ਦਾ ਕਰਦੇ ਹਾਂ, ਇੰਟਰਸਟਿੰਗ, ਬੱਚਿਆਂ ਦਾ ਇੰਟਰਸਟ ਜਾਗਦਾ ਹੈ ਅੰਦਰੋਂ ਹੀ। ਤਾਂ ਜਦੋਂ ਦੂਸਰੇ ਨੰਬਰ 'ਤੇ ਐਕਸਟ੍ਰਿੰਸਿਕ ਆ, ਇਹਦੇ ਵਿੱਚ ਅਸੀਂ ਕੀ ਕਰਦੇ ਹਾਂ, ਜਦੋਂ ਰਿਵਾਰਡਸ ਦਿੰਦੇ ਹਾਂ, ਗ੍ਰੇਡਸ ਦਿੰਦੇ ਹਾਂ ਜਾਂ ਬਾਹਰੋਂ ਮੋਟੀਵੇਟ ਕਰਦੇ ਹਾਂ ਬੱਚਿਆਂ ਨੂੰ ਕੁਛ ਦੇ ਕੇ, ਸ਼ਾਬਾਸ਼ ਦੇ ਕੇ, ਇਹ ਉਸ ਦਾ ਹਿੱਸਾ। ਤਾਂ ਇਹ ਦੋਨੇ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ। ਫਿਰ ਮੋਟੀਵੇਸ਼ਨ ਹੋਰ ਕਿਸ ਤਰ੍ਹਾਂ ਦੇਣੀ ਚਾਹੀਦੀ ਹੈ? ਗਰੋਥ ਮਾਈਂਡਸੈਟ, emphasizing that intelligence and skills can be developed through efforts which motivate students to take on challenges and persist in their learning। ਗਰੋਥ ਦਾ ਮਾਈਂਡਸੈਟ ਡਿਵੈਲਪ ਕਰਨਾ ਤਾਂ ਕਿ ਬੱਚੇ ਇਹ ਨਾ ਸਮਝਣ ਕਿ ਇੰਟੈਲੀਜੈਂਟ ਜਿਹੜੇ ਜਮਾਂਦਰੂ ਹੁੰਦੇ ਨੇ, ਤਾਂ ਇਹ ਡਿਵੈਲਪਮੈਂਟ ਬੱਚਿਆਂ ਨੂੰ ਸਿਖਾਉਣੀ ਕਿ ਐਫਰਟਸ ਦੇ ਨਾਲ ਕੁਝ ਵੀ ਹੋ ਸਕਦਾ ਹੈ। ਤਾਂ ਇਹ ਮੋਟੀਵੇਸ਼ਨ ਦੇ ਢੰਗ ਨੇ। ਫਿਰ ਇਨਕਲੂਸਿਵ ਟੀਚਿੰਗ, ਇਹ ਵੀ ਜਿਹੜੀ ਆ ਕੰਸੈਪਟ ਆ ਜਿਹੜਾ ਉਹਦੇ ਵਿੱਚ ਆਉਂਦਾ ਹੈ ਟੀਚਿੰਗ ਫਾਰ ਅਕੈਡੈਮਿਕ ਲਰਨਿੰਗ ਦੇ ਵਿੱਚ। ਇਹਦੇ ਵਿੱਚ ਕਲਚਰਲ ਰੈਲੇਵੈਂਸ, ਇਨਕਲੂਸਿਵ ਲਰਨਿੰਗ ਟੀਚਿੰਗ ਆ ਜਿਹੜੀ ਹੁੰਦੀ ਆ ਕਿ ਜਦੋਂ ਸਾਰੇ ਬੱਚਿਆਂ ਨੂੰ ਇੱਕ ਕਲਾਸਰੂਮ ਦੇ ਵਿੱਚ ਪੜ੍ਹਾਇਆ ਜਾਂਦਾ, ਮੇਨ ਸਟਰੀਮ ਦੇ ਵਿੱਚ ਉਹ ਬੱਚੇ ਵੀ ਲੈ ਕੇ ਆਉਂਦੇ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਕੋਈ ਕਮੀ ਹੁੰਦੀ ਆ। ਉਹ ਫਿਜ਼ੀਕਲੀ ਵੀ ਹੋ ਸਕਦੀ ਆ, ਉਹ ਮੈਂਟਲ ਵੀ ਹੋ ਸਕਦੀ ਹੈ। Incorporating examples, text and perspectives from diverse cultures and backgrounds makes learning more inclusive and helps students see themselves in the material। ਤਾਂ ਅਲੱਗ ਕਲਚਰ ਦੇ ਬੱਚੇ ਨੇ ਜਿਹੜੇ ਉਹ ਇੱਕ ਕਲਾਸਰੂਮ ਦੇ ਵਿੱਚ ਪੜ੍ਹਾਉਣ ਲਈ ਕਲਚਰਲ ਰੈਲੇਵੈਂਸ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ। ਫਿਰ ਹੈ ਇਕੁਇਟੀ ਇਨ ਦਾ ਕਲਾਸਰੂਮ ਦੇ ਵਿੱਚ ਜਿਹੜਾ ਹੈ ਸਮਾਨਤਾ ਹੋਣੀ ਚਾਹੀਦੀ ਹੈ ਸਾਰੇ ਸਟੂਡੈਂਟਸ ਨਾਲ। ਟੀਚਰ ਸ਼ੁੱਡ ਬੀ ਅਵੇਅਰ ਆਫ ਡਿਫਰੈਂਟ ਬੈਰੀਅਰਸ ਟੂ ਲਰਨਿੰਗ such as socio-economic factors, disabilities or language barriers, and adjust their strategies to ensure all students have access to academic success। ਤਾਂ ਇਹ ਬੈਰੀਅਰਸ ਨੇ ਜਿਹੜੇ ਆਉਂਦੇ ਨੇ ਇਕੁਇਟੀ ਸਥਾਪਿਤ ਕਰਨ ਦੇ ਵਿੱਚ, ਤਾਂ ਇਹਨਾਂ ਲਈ ਜਿਹੜਾ ਟੀਚਰ ਉਸ ਨੂੰ ਅਵੇਅਰ ਰਹਿਣਾ ਚਾਹੀਦਾ ਹੈ। ਫਿਰ ਹੈ ਸਪੋਰਟ ਫਾਰ ਸਪੈਸ਼ਲ ਨੀਡਸ ਵਾਲੇ ਬੱਚਿਆਂ ਨੂੰ ਸਪੋਰਟ ਕਰਨਾ ਚਾਹੀਦਾ ਹੈ। ਪ੍ਰੋਵਾਈਡਿੰਗ ਅਕਮੋਡੇਸ਼ਨਸ ਫਾਰ ਸਟੂਡੈਂਟਸ ਵਿਦ ਲਰਨਿੰਗ ਡਿਸੇਬਿਲਿਟੀਜ਼ ਸੱਚ ਐਜ਼ ਐਕਸਟੈਂਡਡ ਟਾਈਮ ਔਨ ਟੈਸਟ, alternative assessments or personalized learning plans is key to inclusive education। next है feedback and reflection। ਤਾਂ ਇਹ ਵੀ ਇੱਕ ਕੀ ਪੁਆਇੰਟ ਆ, ਸਟ੍ਰੈਟਜੀ ਆ ਅਕੈਡੈਮਿਕ ਲਰਨਿੰਗ ਦੀ। ਫੀਡਬੈਕ ਐਂਡ ਰਿਫਲੈਕਸ਼ਨ, ਕੰਸਟਰਕਟਿਵ ਫੀਡਬੈਕ ਦੇਣੀ ਚਾਹੀਦੀ ਹੈ ਬੱਚਿਆਂ ਨੂੰ।
टाइमली देनी चाहिए स्पैसिफिक फीडबैक दैट हेल्प स्टूडेंट्स टू अंडरस्टैंड देयर मिसटेक्स हाउ टू इंप्रूव फास्टर कॉन्टीन्यूस इंप्रूवमेंट ਜਦੋਂ ਅਸੀਂ ਫੀਡਬੈਕ ਹੀ ਨਹੀਂ ਦੇਵਾਂਗੇ ਤਾਂ ਸਟੂਡੈਂਟਸ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਦੀ ਗਲਤੀਆਂ ਕਿੱਥੇ ਨੇ ਫਿਰ ਰਿਫਲੈਕਟਿਵ ਪ੍ਰੈਕਟਿਸ ਫੀਡਬੈਕ ਦਿੱਤੀ ਆ ਗਲਤੀਆਂ ਦੱਸੀਆਂ ਨੇ ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਨਾਂ ਨੂੰ ਉੱਥੇ ਹੀ ਛੱਡ ਦਈਏ ਤਾਂ ਉਹਨਾਂ ਨੂੰ ਅੱਗੇ ਪ੍ਰੈਕਟਿਸ ਕਰਵਾਉਣੀ ਚਾਹੀਦੀ ਹੈ ਇਨਕਰੇਜਿੰਗ ਸਟੂਡੈਂਟਸ ਟੂ ਰਿਫਲੈਕਟ ਔਨ what they have learned, how they have learned it, and areas for growth. This can be done through journals, portfolios, or discussions. Teacher student interaction बहुत ज़रूरी आ ਇਹਦੇ ਵਿੱਚ ਕੀ ਆਊਗਾ scaffolding supportive interactions whereas teacher provide guidance and structure initially then gradually reduce assistance as students gain independence फिर है mentorship and support teachers should act as mentor providing not only academic guidance but also emotional and motivational support which is critical for students success next है open communication creating an environment where students feel comfortable asking questions and expressing difficulties foster a deeper engagement with learning next ਤੇ last point ਸਾਡਾ environment and academic environment for academic learning ਆ ਜਾਊਗਾ ਇਹਦੇ ਵਿੱਚ ਕਲਾਸਰੂਮ ਦਾ ਕਲਾਈਮੇਟ ਆਊਗਾ ਜਿਹੜਾ ਕਿ ਪੋਜ਼ਿਟਿਵ ਰਿਸਪੈਕਟਫੁਲ ਐਂਡ ਇਨਕਲੂਸਿਵ ਹੋਣਾ ਚਾਹੀਦਾ ਹੈ ਵੇਅਰ ਐਜ਼ ਸਟੂਡੈਂਟਸ feel safe to express ideas and take intellectual risk encouraging curiosity teachers should model curiosity enthusiasm for learning and encouraging students to explore beyond the curriculum ਅੱਗੇ ਆਊਗਾ community of learning establishing a collaborative environment whereas students support each other in their learning journey ਤਾਂ ਇਹ ਸਾਰਾ ਸੀਗਾ ਸਾਡਾ ਅਕੈਡੈਮਿਕ ਲਰਨਿੰਗ ਵਾਸਤੇ ਕੀ ਜਿਹੜਾ ਇਹ ਹੁੰਦਾ ਹੈ ਤਾਂ ਕੀ ਅਧਿਆਪਕ ਨੂੰ ਸਾਹਮਣੇ ਰੱਖਣਾ ਚਾਹੀਦਾ ਹੈ ਧਿਆਨ ਦੇ ਵਿੱਚ effective teaching for academic learning requires a multifaceted approach that includes well-designed curriculum, diverse teaching methods, ongoing assessment, and a focus on student motivation and engagement. ਤਾਂ ਇਹ ਸਾਰੀਆਂ ਚੀਜ਼ਾਂ ਹੀ ਜਦੋਂ ਇੱਕ ਟੀਚਰ ਧਿਆਨ 'ਚ ਰੱਖੂਗਾ ਤਾਂ ਉਹ ਇੱਕ ਵਧੀਆ ਢੰਗ ਨਾਲ ਜਿਹੜਾ ਇਨਵਾਇਰਨਮੈਂਟ ਕਾਇਮ ਕਰ ਸਕਦਾ fostering an environment that value curiosity, critical thinking, and inclusivity. Educators can help students not only learn but also apply their knowledge in meaningful ways. ਤਾਂ ਇਹ ਸੀਗਾ ਸਾਡਾ ਟੌਪਿਕ ਟੀਚਿੰਗ ਫਾਰ ਅਕੈਡੈਮਿਕ ਲਰਨਿੰਗ ਤਾਂ ਇਹਦੇ ਵਿੱਚ ਕੀ ਕੁਛ ਆਉਂਦਾ ਕਿਹੜੇ ਸਟ੍ਰੈਟਜੀਜ਼ ਨੇ ਉਹ ਸਾਰਾ ਕੰਟੈਕਸਟ ਅਸੀਂ ਕੀਤਾ ਹੈ ਤਾਂ ਉਮੀਦ ਕਰਦੀ ਹਾਂ ਕਿ ਵੀਡੀਓ ਤੋਂ ਤੁਹਾਨੂੰ ਜਿਹੜਾ ਇਹ ਸਿੱਖਣ ਨੂੰ ਮਿਲਿਆ ਹੋਊਗਾ ਜੇ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਕਮੈਂਟ ਕਰੋ ਫਿਰ ਮਿਲਦੇ ਹਾਂ ਨੈਕਸਟ ਟੌਪਿਕ ਦੇ ਵਿੱਚ ਓਕੇ ਥੈਂਕਸ